ਹਾਥੀ ਨੂੰ ਨਾਮ ਦਿੱਤਾ ਕੱਟਾ। ਸ਼ਰਾਰਤੀ ਲੋਕ ਕੁਰੈਤੀਏ ਜਾਂ ਕੁਕਰਮੀ, ਉਹਨਾਂ ਨੂੰ ਕਿਹਾ ਜਾਂਦਾ ਸੀ ਲੰਡੀ ਬੁੱਚੀ। ਗੱਡੇ ਨੂੰ ਜਹਾਜ਼, ਗੱਡੇ ਦਾ ਆਪਣੇ ਗੱਡੇ ਦਾ ਨਾਮ ਵੀ ਕਿੱਡਾ ਤਗੜਾ ਰੱਖ ਲਿਆ, ਉਹਨੂੰ ਜਹਾਜ਼ ਕਹਿਣ ਲੱਗ ਪਏ ਵੀ ਗੱਡੇ ਤੇ ਚੜੇ ਨੂੰ ਵੀ ਐ ਮਹਿਸੂਸ ਹੁੰਦਾ ਵੀ ਜਿਵੇਂ ਜਹਾਜ਼ ਤੇ ਯਾਤਰਾ ਕਰ ਰਹੇ ਆ। ਜੇ ਕੋਈ ਬੋਲ ਨਹੀਂ ਸਕਦਾ ਉਹਨੂੰ ਗੁੰਗਾ ਨਹੀਂ ਕਿਹਾ, ਉਹਨੂੰ ਗੁਪਤਾ ਕਿਹਾ ਵੀ ਇਹ ਗੁਪਤ ਹੈ। ਹੁੱਕੇ ਨੂੰ ਗਧੀ, ਹੁੱਕਾ ਪੀਣਾ ਗਧੀ ਚੁੰਗਣੀ। ਅੱਜ ਅਸੀਂ ਨਾ ਛੋਟੀਆਂ ਛੋਟੀਆਂ ਮੁਸ਼ਕਲਾਂ ਤੋਂ ਘਬਰਾ ਜਾਂਦੇ ਹਾਂ। ਛੋਟੇ ਛੋਟੇ ਦੁੱਖ ਜਿਹੜੇ ਨੇ ਸਾਨੂੰ ਡਰਾ ਦਿੰਦੇ ਨੇ, ਕਿਉਂਕਿ ਅਸੀਂ ਮਾਨਸਿਕ ਤੌਰ ਉੱਤੇ ਬੜੇ ਕਮਜ਼ੋਰ ਹੋ ਗਏ ਹਾਂ, ਔਰ ਉਸ ਕਰਕੇ ਸਾਨੂੰ ਛੋਟੀਆਂ ਛੋਟੀਆਂ ਮੁਸ਼ਕਲਾਂ ਵੀ ਬੜੀਆਂ ਵੱਡੀਆਂ ਲੱਗਦੀਆਂ ਨੇ। ਅੱਜ ਅਸੀਂ ਗੱਲ ਕਰਾਂਗੇ ਆਪਣੇ ਪ੍ਰਾਚੀਨ ਸਿੰਘ, ਜਿਹੜੇ ਸਾਡੇ ਪੁਰਾਤਨ ਸਿੰਘ ਹੋਏ ਨੇ 18ਵੀਂ ਸਦੀ ਦੇ, ਉਹਨਾਂ ਦੇ ਜਿਹੜੇ ਬੋਲ ਸੀਗੇ ਨਾ, ਉਹ ਬੜੇ ਤਗੜੇ ਸੀ। ਬਹੁਤ ਸਾਰੇ ਬੋਲ ਅਸੀਂ ਸੁਣੇ ਵੀ ਹੋਣੇ ਆ, ਤੁਹਾਨੂੰ ਯਾਦ ਵੀ ਹੋਣੇ ਆ, ਜਿਵੇਂ ਦੁੱਧ ਨੂੰ ਸਮੁੰਦਰ ਕਹਿਣਾ, ਭੁੱਜੇ ਛੋਲਿਆਂ ਨੂੰ ਬਦਾਮ ਕਹਿਣਾ, ਭੁੱਖੇ ਰਹਿਣ ਨੂੰ ਕੜਾਕਾ ਕੱਟਣਾ ਕਹਿਣਾ, ਲੰਗਰ ਕੋਈ ਚੀਜ਼ ਮੁੱਕ ਗਈ ਹੈ ਲੰਗਰ 'ਚ ਤੇ ਉਹਨੂੰ ਮਸਤਾਨਾ ਕਹਿਣਾ ਵੀ ਲੰਗਰ ਮਸਤਾਨਾ ਹੋ ਗਿਆ, ਚੀਜ਼ ਮਸਤਾਨੀ ਹੋ ਗਈ ਹੈ। ਉਹ ਜਿਹੜੇ ਸਾਰੇ ਬੋਲ ਨੇ ਨਾ, ਜਿਵੇਂ ਚੜ੍ਹਦੀ ਕਲਾ, ਢਹਿੰਦੀ ਕਲਾ, ਇਹ ਸਾਰੇ ਜਿਹੜੇ ਬੋਲ ਨੇ ਅੱਜ ਵੀ ਸਾਡੇ ਬੋਲੀ 'ਚ ਕੁਝ ਬੋਲ ਹੈਗੇ ਨੇ। ਇਹ 18ਵੀਂ ਸਦੀ ਦੇ ਸਮੇਂ ਤੋਂ ਸਾਡੇ ਜਿਹੜੇ ਪ੍ਰਾਚੀਨ ਸਿੰਘ ਸੀ ਉਹਨਾਂ ਦੀ ਬੋਲੀ ਤੋਂ ਆਏ ਨੇ। ਤੇ ਜਿਹੜੀਆਂ ਗੁਰੂ ਕੀਆਂ ਲਾਡਲੀਆਂ ਫੌਜਾਂ ਨੇ, ਸਾਡੇ ਨਿਹੰਗ ਸਿੰਘ, ਉਹ ਅੱਜ ਵੀ ਬਹੁਤ ਸਾਰੇ ਬੋਲ ਜਿਹੜੇ ਨੇ ਆਪਣੇ ਬੋਲ ਚਾਲ ਦੇ ਵਿੱਚ ਵਰਤਦੇ ਨੇ। ਭਾਈ ਕਾਹਨ ਸਿੰਘ ਨਾਭਾ ਜੀ ਨੇ ਬਹੁਤ ਸਾਰੇ ਪੁਰਾਤਨ ਜਿਹੜੇ ਬੋਲ ਨੇ ਉਹ ਉਹਨਾਂ ਨੇ ਇਕੱਠੇ ਕੀਤੇ। ਉਹ ਅਸੀਂ ਅੱਜ ਦੀ ਵੀਡੀਓ ਵਿੱਚ ਉਹਨਾਂ ਸਾਰੇ ਬੋਲਾਂ ਦਾ ਵਰਣਨ ਕਰਾਂਗੇ, ਤਾਂ ਕਿ ਤੁਸੀਂ ਵੀ ਉਹਨਾਂ ਪੁਰਾਤਨ ਜਿਹੜੇ ਸਿੰਘਾਂ ਦੇ ਗੜਗੱਜ ਬੋਲੇ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ, ਉਹ ਉਹਨਾਂ ਤੋਂ ਤੁਸੀਂ ਜਾਣੂ ਹੋ ਸਕੋ, ਔਰ ਸਾਨੂੰ ਵੀ ਪਤਾ ਲੱਗ ਸਕੇ ਵੀ ਸਾਡੇ ਧਰਮ ਵਿੱਚ ਸਾਡੇ ਜਿਹੜੇ ਪੁਰਾਤਨ ਸਿੰਘ ਸੀ ਉਹਨਾਂ ਨੇ ਬੋਲ ਕਿੱਡੇ ਤਗੜੇ ਸੀ। ਉਹਨਾਂ ਨੇ ਮੁਸ਼ਕਲਾਂ ਦੇ ਲਈ ਕਿਵੇਂ ਉਹਨਾਂ ਨੂੰ ਬੋਲਾਂ ਨਾਲ ਹੀ ਛੋਟਿਆਂ ਕਰਤਾ, ਔਰ ਆਪਣੀਆਂ ਛੋਟੀਆਂ ਚੀਜ਼ਾਂ ਨੂੰ ਵੀ ਆਪਣੇ ਕੋਲ ਸੀ ਕੁਝ, ਉਹਨਾਂ ਨੂੰ ਬਹੁਤ ਵੱਡਾ ਕਰਤਾ। ਸੋ ਉਹ ਸਾਨੂੰ ਅੱਜ ਸਮਝਣ ਵਾਸਤੇ ਮਿਲੇਗਾ, ਤੇ ਤੁਸੀਂ ਐਂਡ ਤੱਕ ਜ਼ਰੂਰ ਸੁਣਿਓ ਤਾਂ ਕਿ ਤੁਹਾਨੂੰ ਪੂਰੀ ਤਰ੍ਹਾਂ ਪਤਾ ਲੱਗ ਸਕੇ ਵੀ ਸਾਡੇ ਉਹਨਾਂ ਸਿੰਘਾਂ ਦੇ ਪੁਰਾਤਨ ਬੋਲੇ ਕਿਸ ਤਰ੍ਹਾਂ ਦੇ ਸਨ। ਸਭ ਤੋਂ ਪਹਿਲਾਂ ਜੇ ਗੱਲ ਆਉਂਦੀ ਹੈ ਉਹ ਹੈ ਗਜਾ ਕਰਨੀ। ਉਹਨੂੰ ਉਹਨਾਂ ਨੇ ਨਾਮ ਦਿੱਤਾ ਉਗਰਾਹੀ। ਇਹ ਸ਼ਬਦ ਵੈਸੇ ਅੱਜ ਵੀ ਅਸੀਂ ਵਰਤਦੇ ਹਾਂ, ਉਗਰਾਹੀ। ਦੀਵਾ, ਉਹਨੂੰ ਉਹਨਾਂ ਨੇ ਉਜਾਗਰ ਕਿਹਾ। ਉਜਾਗਰੀ ਉਹਦਾ ਭਾਵ ਹੈ ਲਾਲਟੈਨ। ਲਾਲਟੈਨ ਨੂੰ ਉਹਨਾਂ ਨੇ ਉਜਾਗਰੀ ਦਾ ਨਾਮ ਦਿੱਤਾ। ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬੀੜ ਕਿਤੇ ਲੈ ਕੇ ਜਾਣਾ, ਉਹਨੂੰ ਅਸਵਾਰਾ। ਇਹ ਅਸੀਂ ਹੁਣ ਵੀ ਵਰਤਦੇ ਹਾਂ, ਅਸਵਾਰਾ ਜਿਹੜਾ ਲਫ਼ਜ਼ ਹੈ। ਚੜ੍ਹਾਈ ਕਰਨੀ, ਕੂਚ ਕਰਨਾ, ਜਾਂ ਕੋਈ ਪ੍ਰਲੋਕ ਗਮਨ ਕਰ ਜਾਏ ਤੇ ਉਹਨੂੰ ਵੀ ਅਸਵਾਰਾ ਕਰਨਾ, ਜਿਹੜਾ ਇਹ ਸ਼ਬਦ ਵਰਤਿਆ ਜਾਂਦਾ ਸੀ। ਸੋਟਾ ਜਾਂ ਡੰਡਾ ਜੋ ਅੱਜ ਅਸੀਂ ਰੱਖਦੇ ਹਾਂ, ਉਹਦਾ ਨਾਮ ਉਹਨਾਂ ਨੇ ਅਕਲਦਾਨ ਦਿੱਤਾ। ਸੋਟੇ ਡੰਡੇ ਨੂੰ ਅਕਲਦਾਨ। ਬੱਕਰੀ ਨੂੰ ਆਕਾਸ਼ ਪਰੀ, ਸੂਰਜ ਤੇ ਚੰਦਰਮਾ ਨੂੰ ਆਕਾਸ਼ੀ ਦੀਵਾ, ਸ਼ਹੀਦੀ ਫੌਜਾਂ ਨੂੰ ਆਕਾਸ਼ੀ ਫੌਜ। ਸਤਿ ਸ਼੍ਰੀ ਅਕਾਲ ਦੇ ਜਕਾਰੇ ਨੂੰ ਅਕਾਲ ਬਾਂਗਾ। ਜਿਹੜਾ ਸਤਿ ਸ਼੍ਰੀ ਅਕਾਲ ਦਾ ਜਕਾਰਾ ਅਸੀਂ ਬੁਲਾਉਂਦੇ ਆ ਨਾ, ਇਹਨੂੰ ਅਕਾਲ ਬਾਂਗਾ ਕਹਿੰਦੇ ਹੁੰਦੇ ਸੀ ਪੁਰਾਤਨ ਸਿੰਘ। ਅਕਾਲ ਦਾ ਉਪਾਸ਼ਕ ਜਾਂ ਨਿਹੰਗ ਸਿੰਘ, ਉਹਨੂੰ ਅਕਾਲੀ। ਮਰੀਅਲ ਜਾਂ ਕੋਈ ਘੋੜਾ ਹੋਵੇ ਕਮਜ਼ੋਰ ਜਿਹਾ, ਤੇ ਉਹਨੂੰ ਉਹਨਾਂ ਨੇ ਨਾਮ ਦਿੱਤਾ ਅੰਥਕ ਦਾ। ਘਰਾੜੇ ਮਾਰਨੇ, ਜਿਵੇਂ ਕੋਈ ਰਾਤ ਨੂੰ ਸੁੱਤਾ ਘਰਾੜੇ ਮਾਰਦਾ, ਉਹਨੂੰ ਕਹਿੰਦੇ ਹੁੰਦੇ ਸੀ ਅਨਹਦ ਸ਼ਬਦ। ਰਜਾਈ ਜੋ ਅਸੀਂ ਲੈਂਦੇ ਹਾਂ ਰਾਤ ਨੂੰ ਸੌਣ ਲੱਗੇ ਹਾਂ, ਅਫਲਾਤੂਨ। ਤਲਾਈ ਨੂੰ ਕਿਹਾ ਅਫਲਾਤੂਨੀ। ਪ੍ਰਾਰਥਨਾ, ਅਰਦਾਸਾ, ਇਹ ਚਲੋ ਅਸੀਂ ਹੁਣ ਵੀ ਇਹ ਸ਼ਬਦ ਵਰਤਨੇ ਆ। ਕਿਸੇ ਕੰਮ ਦੇ ਆਰੰਭ ਜਾਂ ਸਮਾਪਤੀ ਤੇ ਕਰਤਾਰ ਅੱਗੇ ਬੇਨਤੀ ਕਰਨੀ, ਵਾਹਿਗੁਰੂ ਅੱਗੇ, ਉਹਨੂੰ ਅਰਦਾਸਾ ਸੋਧਣਾ ਕਿਹਾ। ਅਰਦਾਸੀਆ, ਅਰਦਾਸ ਕਰਨ ਵਾਲਾ। ਘੋੜਾ ਜਾਂ ਘੋੜੀ, ਉਹਨੂੰ ਅਰਾਕਨ। ਲੇਟਣਾ ਜਾਂ ਸੌਂ ਜਾਣਾ, ਜਿਵੇਂ ਕੋਈ ਸਿੰਘ ਲੇਟ ਜਾਂਦਾ ਸੀ ਨਾ ਤੇ ਉਹਨੂੰ ਕਹਿੰਦੇ ਹੁੰਦੇ ਸੀ ਅੜੰਗ ਬੜੰਗ ਹੋਣਾ, ਵੀ ਸਿੰਘ ਅੜੰਗ ਬੜੰਗ ਹੋ ਗਿਆ, ਸੌਂ ਗਿਆ। ਕਿੱਡਾ ਪਿਆਰਾ ਸ਼ਬਦ ਉਹਨਾਂ ਨੇ ਵਰਤਿਆ। ਅੱਗੇ ਚਲੀਏ, ਕਤਲੇਆਮ ਕਰਨੀ, ਵੱਢ ਟੁੱਕ, ਆਹੂ ਲਾਉਣੇ। ਇਹ ਸ਼ਬਦ ਤੁਸੀਂ ਸੁਣਿਆ ਹੋਣਾ।
ਰੋਗ ਜਾਂ ਬਿਮਾਰੀ, ਜਿਵੇਂ ਮੰਨ ਲਓ ਕਿਸੇ ਕੋਈ ਰੋਗ ਆ ਗਿਆ, ਬੁਖਾਰ ਚੜ ਗਿਆ, ਕੋਈ ਬਿਮਾਰੀ ਆ ਗਈ, ਤੇ ਉਹਨੂੰ ਕਹਿਣਾ ਆਕੜ ਭੰਨ, ਇਹ ਨਾਮ ਦਿੱਤਾ। ਹਵਾਲਾਤ ਵਿੱਚ ਪੈਣਾ ਜਾਂ ਜੇਲ੍ਹ 'ਚ ਤੁਰ ਜਾਣਾ, ਉਹਨੂੰ ਕਹਿੰਦੇ ਹੁੰਦੇ ਸੀ ਆਕੀ ਹੋਣਾ। ਪ੍ਰਾਤଃ ਕਾਲ ਨੂੰ ਅੰਮ੍ਰਿਤ ਵੇਲਾ, ਸਲੂਣੀ ਕੜੀ ਨੂੰ ਜਿਹੜੀ ਅਸੀਂ ਭੋਜਨ ਵਿੱਚ ਨਾਲ ਛਕਦੇ ਹਾਂ ਉਹਨੂੰ ਕਿਹਾ ਅੰਮ੍ਰਿਤੀ। ਜਿਨ੍ਹੇ ਅੰਮ੍ਰਿਤ ਖੰਡੇ ਦਾ ਅੰਮ੍ਰਿਤ ਛਕਿਆ ਹੈ ਅੰਮ੍ਰਿਤੀਆ। ਬੈਂਗਣ ਜਾਂ ਬਤੌਣ ਨੂੰ ਇੱਕ ਟੰਗੀ ਬਟੇਰਾ, ਬੈਂਗਣ ਜੋ ਸਬਜ਼ੀ ਬਣਾਈ ਦੀ ਨਾ ਬੈਂਗਣ ਦੀ, ਉਹਦਾ ਨਾਮ ਰੱਖਿਆ ਸੀ ਇੱਕ ਟੰਗੀ ਬਟੇਰਾ। ਬੱਦਲ ਨੂੰ ਇੰਦਰ, ਬਰਖਾ ਦੇ ਪਾਣੀ ਨੂੰ ਕੀ ਕਹਿੰਦੇ ਹੁੰਦੇ ਸਨ? ਸਿੰਘ ਇੰਦਰ ਜਲ। ਹਵਾ ਜਾਂ ਪੌਣ ਨੂੰ ਇੰਦਰਾਣੀ। ਫੁਲਾਈ ਦੇ ਦੱਤ ਨੂੰ ਇਲਾਚੀ। ਧਰਮ ਲਈ ਪ੍ਰਾਣ ਵਾਰਨ ਵਾਲਾ ਸ਼ਹੀਦ। ਇਹ ਤਾਂ ਚਲੋ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਣਾ। ਸ਼ਹੀਦ ਸਿੰਘਾਂ ਦੀ ਸੈਨਾ, ਸ਼ਹੀਦੀ ਫੌਜ। ਸ਼ਹੀਦ ਸਿੰਘਾਂ ਵੱਲੋਂ ਹੋਈ ਤਾੜਨਾ, ਉਹਨੂੰ ਕਹਿੰਦੇ ਹੁੰਦੇ ਨੇ ਸ਼ਹੀਦੀ ਮਾਰ। ਸੱਚਖੰਡ ਵਾਸਾ, ਹਜੂਰ ਸਾਹਿਬ। ਕਿੱਕਰ ਜਾਂ ਬਬੂਲ ਨੂੰ ਕਹਿੰਦੇ ਹੁੰਦੇ ਸਨ ਸਦਾ ਗੁਲਾਬ। ਕਿੱਕਰ ਦੀ ਦਾਤਨ ਕਰਨੀ, ਪੁਰਾਤਨ ਸਿੰਘ ਕਰਦੇ ਹੁੰਦੇ ਸੀ ਕਿੱਕਰ ਦੀ ਦਾਤਨ, ਤੇ ਉਹਦਾ ਨਾਮ ਉਹਨਾਂ ਰੱਖਿਆ ਸੀ ਸਦਾ ਗੁਲਾਬ ਦਾ ਮੁੱਖ ਮਾਂਜਣਾ। ਕੁਹਾੜੀ ਨੂੰ ਸਫਾ ਜੰਗ, ਸਾਗ ਨੂੰ ਸਬਜ਼ ਪਲਾਓ। ਬ੍ਰਿਛ ਨੂੰ ਸਬਜ਼ ਮੰਦਰ, ਜੇ ਕੋਈ ਰੁੱਖ ਦੇ ਥੱਲੇ ਬੈਠਾ ਨਾ, ਰੁੱਖ ਦੇ ਥੱਲੇ ਆਰਾਮ ਕਰ ਰਿਹਾ, ਤੇ ਉਹਨੂੰ ਕਹਿੰਦੇ ਹੁੰਦੇ ਸਨ ਸਬਜ਼ ਮੰਦਰ। ਵੇਖੋ ਕਿੱਡਾ ਵੱਡਾ ਹੀ ਨਾਮ ਦੇ ਦਿੱਤਾ। ਗੁਰਬਾਣੀ ਦਾ ਪਦ ਜਾਂ ਸ਼੍ਰੀ ਮੁਖਵਾਕ, ਉਹਨੂੰ ਸ਼ਬਦ। ਦੁੱਧ ਨੂੰ ਸਮੁੰਦਰ। ਦੁੱਧਾ ਧਾਰੀ, ਜਿਹੜਾ ਮੰਨ ਲਓ ਹੋਰ ਚਾਹ ਅਦਕ ਨਹੀਂ ਪੀਂਦਾ, ਦੁੱਧ ਹੀ ਛਕਦਾ ਹੈ। ਠੰਡ, ਸ਼ੀਤ ਜਾਂ ਪਾਲਾ, ਉਹਦਾ ਨਾਮ ਸੀਗਾ ਜੀ ਸਰਦੌਨਾ। ਜੇ ਪਾਲਾ ਲੱਗਦਾ ਜਾਂ ਕੰਬ ਹੈ ਨਾ, ਜਿਵੇਂ ਸਰਦੀਆਂ 'ਚ ਕਿਸੇ ਸਿੰਘ ਨੂੰ ਪਾਲਾ ਲੱਗ ਰਿਹਾ, ਤੇ ਉਹਨੂੰ ਕਹਿੰਦੇ ਹੁੰਦੇ ਸੀ ਸਾਡੇ ਸਿੰਘ ਵੀ ਸਰਦੌਨਾ ਮੁੱਠੀਆਂ ਭਰਦਾ। ਲੂਣ ਜਾਂ ਨਮਕ ਨੂੰ ਇਹਦਾ ਨਾਮ ਰੱਖਿਆ ਸੀ ਸਰਬ ਰਸ। ਉਹ ਸਿੰਘ ਜੋ ਕੇਵਲ ਲੋਹੇ ਦੇ ਭਾਂਡੇ 'ਚ ਹੀ ਛਕਦਾ, ਸਰਬ ਲੋਹੀਆ। ਮੋਟਾ ਕੁਤਕਾ, ਮੋਟਾ ਡੰਡਾ ਜਿਹਨੂੰ ਕਿਹਾ ਜਾਂਦਾ ਹੈ, ਉਹਨੂੰ ਸਲੋਤਰ। ਥੋੜੇ ਨੂੰ ਸਵਾਇਆ। ਇਹ ਸ਼ਬਦ ਚਲੋ ਅਸੀਂ ਹਾਲੇ ਵੀ ਵਰਤਦੇ ਹਾਂ। ਪੁਰਾਤਨ ਸਾਡੇ ਸਿੰਘ ਜਿਹੜੇ ਆ ਉਹਨਾਂ ਤੋਂ ਇਹ ਸ਼ਬਦ ਆਇਆ ਸਾਡੀ ਬੋਲੀ ਵਿੱਚ। ਖਾਸ ਕਰਕੇ ਸ਼ਬਦ ਉਦੋਂ ਵਰਤਦੇ ਹਾਂ ਤੁਸੀਂ ਲੰਗਰ ਛਕਦੇ ਹੁੰਦੇ ਆ ਜਾਂ ਪ੍ਰਸ਼ਾਦ ਲੈਣ ਲੱਗਦੇ ਆ ਵੀ ਸਾਨੂੰ ਸਵਾਇਆ ਦਿਓ। ਸਵਾਏ ਦਾ ਮਤਲਬ ਹੁੰਦਾ ਜੀ ਥੋੜਾ। ਇੱਕ ਨੂੰ ਕਹਿਣਾ ਸਵਾ ਲੱਖ। ਹਰੇ ਛੋਲਿਆਂ ਨੂੰ ਸੌਂਗੀ। ਜਿਹੜਾ ਸਤਿਗੁਰ ਤੋਂ ਬੇਮੁਖ ਹੋ ਗਿਆ ਉਹਨੂੰ ਸਿੰਘ ਕਹਿੰਦੇ ਹੁੰਦੇ ਸੀ ਸਾਖਤ। ਸਾਖਤ ਸਾਰ, ਲੋਹੇ ਦਾ ਫੌਲਾਦ। ਲੋਹਾ ਜਾਂ ਫੌਲਾਦ ਜਾਂ ਸ਼ਸਤਰ, ਉਹਨੂੰ ਸਿੰਘ ਸਾਰ ਕਹਿੰਦੇ ਹੁੰਦੇ ਸੀ। ਮੂੰਗੀ ਨੂੰ ਸਾਵੀ। ਜਿਹੜਾ ਵਿਚਾਰੀ ਹੁੰਦਾ ਸੀ ਪਰ ਇਸਤਰੀਗਾਮੀ, ਉਹਨੂੰ ਕਹਿੰਦੇ ਹੁੰਦੇ ਸੀ ਸ਼ਿਕਾਰੀ। ਸ਼ੱਕਰ ਨੂੰ ਸਿਰ ਖਿੰਡੀ। ਕਿੱਡਾ ਪਿਆਰਾ ਨਾਮ ਸ਼ੱਕਰ ਦਾ, ਜਿਹੜੀ ਅਸੀਂ ਘਰਾਂ 'ਚ ਵਰਤਦੇ ਹਾਂ, ਰਸੋਈ 'ਚ ਵਰਤੀ ਜਾਂਦੀ ਹੈ ਸ਼ੱਕਰ, ਉਹਦਾ ਨਾਮ ਰੱਖਿਆ ਸੀ ਸਿਰ ਖਿੰਡੀ। ਜਿਸ ਨੇ ਅੰਮ੍ਰਿਤ ਛਕ ਕੇ ਕੇਸ ਬਣਾ ਦਿੱਤੇ ਸਿਰ ਗੁੰਮ। ਜਿਹੜਾ ਮੋਨਾ ਸਿਰੋਂ, ਉਹਦਾ ਨਾਮ ਸੀਗਾ ਜੀ ਸਿਰ ਕੁੱਸਾ। ਗੁੜ ਦਾ ਨਾਮ ਸਿਰ ਜੋੜ। ਕਿੱਡਾ ਪਿਆਰਾ ਨਾਮ। ਸ਼ੱਕਰ ਦਾ ਨਾਮ ਸਿਰ ਖਿੰਡੀ ਤੇ ਗੁੜ ਦਾ ਨਾਮ ਸਿਰ ਜੋੜ। ਟੁੱਟੀ ਹੋਈ ਛੰਨ 'ਚ ਜੇ ਕੋਈ ਰਹਿੰਦਾ ਹੈ, ਜਿਹਦੇ 'ਚੋਂ ਆਕਾਸ਼ ਦਿਸਦਾ, ਛੱਤ ਟੁੱਟਿਆ ਹੋਇਆ, ਉਹਦਾ ਨਾਮ ਪਤਾ ਕੀ ਰੱਖਿਆ ਸੀ ਸਿੰਘਾਂ ਨੇ? ਸ਼ੀਸ਼ ਮਹਿਲ। ਵੱਡਾ ਨਾਮ ਕਰਤਾ। ਮਤਲਬ ਟੁੱਟੀ ਝੋਪੜੀ ਦਾ, ਟੁੱਟੀ ਛੰਨ ਦਾ, ਉਹਦਾ ਨਾਮ ਹੀ ਐਡਾ ਤਕੜਾ ਰੱਖਤਾ, ਸ਼ੀਸ਼ ਮਹਿਲ। ਭੁੱਖੇ ਨੂੰ ਕਹਿੰਦੇ ਹੁੰਦੇ ਸੀ ਸੁੱਕ ਮਾਂਝ। ਮੰਨ ਲਓ ਜਿਹੜਾ ਚੰਗੀ ਤਰ੍ਹਾਂ ਤੁਰ ਨਹੀਂ ਸਕਦਾ, ਇੱਕ ਲੱਤ ਨਹੀਂ ਕੰਮ ਕਰਦੀ, ਉਹਨੂੰ ਕਹਿੰਦੇ ਹੁੰਦੇ ਸੀ ਸੁਚਾਲਾ। ਪੰਜ ਇਸ਼ਨਾਨਾਂ ਨੂੰ ਸੁਚੇਤਾ। ਪੰਜ ਇਸ਼ਨਾਨਾ ਕਰਨਾ, ਹੱਥ ਪੈਰ ਤੇ ਮੂੰਹ ਧੋ ਕੇ ਤਿਆਰ ਹੋਣਾ, ਸੁਚੇਤਾ ਤਾੜਨਾ। ਇਹ ਪੁਰਾਣੇ ਸਿੰਘ ਜਿਹੜੇ ਆ ਸਾਡੇ ਸ਼ਬਦ ਵਰਤਦੇ ਹੁੰਦੇ ਸੀ। ਸੋਚ ਲਈ ਬਾਹਰ ਜਾਣਾ, ਜੰਗਲ ਜਾਣਾ, ਸੁਚੇਤੇ ਜਾਣਾ। ਗਿਆਨੀ, ਉਹਨੂੰ ਸੁਜਾਖਾ। ਝਾੜੂ ਜਿਹੜਾ ਅਸੀਂ ਲਾਉਂਦੇ ਹਾਂ, ਬੀਬੀਆਂ ਮਾਤਾਵਾਂ ਭੈਣਾਂ ਲਾਉਂਦੀਆਂ ਨੇ ਝਾੜੂ, ਉਹਦਾ ਨਾਮ ਸੀਗਾ ਜੀ ਸੁੰਦਰੀ। ਅੰਮ੍ਰਿਤ ਤਿਆਰ ਕਰਨ ਦਾ ਸਰਬ ਲੋਹ ਦਾ ਜਿਹੜਾ ਪਾਤਰ,
ਬਾਟਾ, ਉਹਦਾ ਨਾਮ ਸੁਨਹਿਰਾ। ਉਹ ਗੁਰ ਭਾਈ ਜਿਸ ਨੇ ਇੱਕ ਪਾਤਰ ਵਿੱਚ ਅੰਮ੍ਰਿਤ ਛਕਿਆ ਹੋਏ ਸੁਨਹਿਰੀਆ, ਉਹਨੂੰ ਸਿੰਘ ਕਹਿੰਦੇ ਹੁੰਦੇ ਸੀ। ਮੁਸੀਬਤ ਆ ਗਈ ਕੋਈ ਜ਼ਿੰਦਗੀ 'ਚ, ਕੋਈ ਦੁੱਖ ਆ ਗਿਆ, ਵਿਪਤਾ ਆ ਗਿਆ, ਤੇ ਉਹਨੂੰ ਪਤਾ ਕੀ ਨਾਮ ਦਿੱਤਾ ਸਿੰਘਾਂ ਨੇ? ਸੁਰਗ। ਸਵਰਗ, ਕਿੱਡਾ ਤਗੜਾ ਨਾਮ ਦੇ ਦਿੱਤਾ। ਗਾੜੀ ਨੀਂਦ ਵਿੱਚ ਸੌਣਾ, ਉਹਨੂੰ ਨਾਮ ਦਿੱਤਾ ਜੀ ਸੁਰਗਵਾਸ। ਸੁਰਮੇ ਰੰਗਾ, ਨੀਲਾ ਜਾਂ ਕਾਲਾ, ਸੁਰਮਈ, ਇਹ ਸ਼ਬਦ ਚਲੋ ਅਸੀਂ ਅੱਜ ਵੀ ਵਰਤਦੇ ਹਾਂ। ਲੋਹੇ ਦੇ ਭਾਂਡੇ ਵਿੱਚ ਰਿੱਧੀ ਦਾਲ, ਉਹਨੂੰ ਸੁਰਮਈ ਦਾਲਾ, ਸੁਰਮਈ ਦਾਲਾ ਦਾ ਨਾਮ ਦਿੱਤਾ। ਝਾੜੂ ਦੇਣ ਵਾਲਾ ਸਿੰਘ, ਉਹਨੂੰ ਪਤਾ ਕੀ ਸਿੰਘ ਕਹਿੰਦੇ ਹੁੰਦੇ ਸੀ? ਉਹਦਾ ਵੀ ਕਿੱਡਾ ਵੱਡਾ ਨਾਮ ਰੱਖਤਾ, ਸੂਬੇਦਾਰ। ਜੇ ਕੋਈ ਸਿੰਘ ਝਾੜੂ ਵੀ ਲਾਉਂਦਾ, ਉਹਦਾ ਨਾਮ ਹੀ ਸੂਬੇਦਾਰ ਰੱਖਿਆ ਹੈ। ਅਗਲਾ ਤੇ ਨਾਮ ਸੁਣ ਕੇ ਹੀ ਕਿੰਨਾ ਮਾਣ ਮਹਿਸੂਸ ਕਰੇਗਾ ਵੀ ਮੈਨੂੰ ਸਾਰੇ ਸੂਬੇਦਾਰ ਕਹਿੰਦੇ ਨੇ। ਇਹ ਨਹੀਂ ਵੀ ਜੇ ਕੋਈ ਸਿੰਘ ਝਾੜੂ ਲਾਉਂਦਾ ਤੇ ਉਹਨੂੰ ਕੋਈ ਛੋਟਾ ਨਾਮ ਦਿੱਤਾ ਹੋਏ, ਹਲਕਾ ਨਾਮ ਦਿੱਤਾ ਹੋਏ, ਬਈ ਜਿਹੜਾ ਨਾਮ ਸੁਣ ਕੇ ਹੀ ਆਪਣੇ ਆਪ ਨੂੰ ਛੋਟਾ ਮਹਿਸੂਸ ਕਰੇ। ਨਹੀਂ ਨਹੀਂ, ਉਹਦਾ ਸਗੋਂ ਦੂਜਿਆਂ ਨਾਲੋਂ ਵੀ ਮਾਣ ਜ਼ਿਆਦਾ, ਉਹਨੂੰ ਸਤਿਕਾਰ ਦੇਤਾ, ਉਹਦਾ ਨਾਮ ਹੀ ਵੱਡਾ ਕਰਤਾ, ਸੂਬੇਦਾਰ, ਝਾੜੂ ਦੇਣ ਵਾਲੇ ਸਿੰਘ ਨੂੰ। ਜੇ ਕੋਈ ਨੇਤਰਹੀਣ ਹੈ ਤੇ ਸੂਰਮਾ, ਇਹ ਸ਼ਬਦ ਅਸੀਂ ਹੁਣ ਵੀ ਵਰਤਦੇ ਹਾਂ। ਬੇਰ ਨੂੰ ਸੇਓ, ਬੇਰ ਨਹੀਂ ਹੁੰਦਾ ਫਲ, ਉਹਦਾ ਨਾਮ ਸੇਬ ਰੱਖਤਾ, ਸੇਓ। ਭਾਂਡਾ ਸਾਫ਼ ਕਰਨਾ ਜਾਂ ਕਿਸੇ ਕਰਹਿਤੀਏ ਨੂੰ ਤਾੜਨਾ ਕਰਨਾ, ਉਹਦਾ ਨਾਮ ਰੱਖਿਆ ਸੋਝਾ ਦੇਣਾ। ਸ਼ੁੱਧ ਜਾਂ ਪਵਿੱਤਰਤਾ, ਕਿਸੇ ਕੁਰੈਤੀਏ ਨੂੰ ਤਨਖਾਹ ਲਾਉਣੀ, ਸੋਧ ਕਰਨੀ, ਇਹ ਸ਼ਬਦ ਹੁਣ ਵੀ ਅਸੀਂ ਵਰਤਦੇ ਹਾਂ। ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸੁਖਾਸਨ ਕਰਨਾ, ਰੁਮਾਲਿਆਂ ਦੇ ਵਿੱਚ ਸੰਤੋਖਣਾ, ਇਹ ਸ਼ਬਦ ਉਦੋਂ ਵਰਤਿਆ ਜਾਂਦਾ ਸੀ। ਤਲਵਾਰ ਜਾਂ ਕਿਰਪਾਨ ਨੂੰ ਸ਼੍ਰੀ ਸਾਹਿਬ, ਇਹ ਸ਼ਬਦ ਅਸੀਂ ਹੁਣ ਵਰਤਦੇ ਹਾਂ, ਪਰ ਇਹ ਸ਼ਬਦ ਵੀ ਸਾਡੇ ਪੁਰਾਤਨ ਜਿਹੜੇ ਸਿੰਘਾਂ ਦੀ ਬੋਲੀ ਹੈ ਉਹਦੇ ਵਿੱਚੋਂ ਹੀ ਅਸੀਂ ਇਹ ਵਰਤਦੇ ਹਾਂ। ਗੋਦੜੀ, ਟਾਕੀਆਂ ਵਾਲੀ ਗੋਦੜੀ, ਹਜ਼ਾਰ ਮੇਖੀ, ਉਹਨੂੰ ਕਹਿੰਦੇ ਹੁੰਦੇ ਸੀ ਸਿੰਘ। ਤਖਤ ਸ਼੍ਰੀ ਅਬਚਲ ਨਗਰ, ਹਜੂਰ ਸਾਹਿਬ, ਜਿਸ ਨੇ ਅਬਚਲ ਨਗਰ ਦੀ ਯਾਤਰਾ ਕੀਤੀ ਹੈ ਜਾਂ ਜੋ ਹਜੂਰ ਸਾਹਿਬ ਦੇ ਗੁਰਦੁਆਰੇ ਸੇਵਾ ਕਰਦਾ ਹੈ, ਹਜੂਰੀਆ। ਹੱਥ ਮੂੰਹ ਸਾਫ਼ ਕਰਨ ਦਾ ਵਸਤਰ, ਹਜੂਰੀ ਪਰਨਾ। ਹੱਥ ਧੋਣੇ, ਹੱਥ ਸੁਚੇਤ ਕਰਨੇ। ਭੱਜਣਾ ਜਾਂ ਨੱਠਣਾ, ਇਹਨੂੰ ਸਿੰਘ ਕਹਿੰਦੇ ਹੁੰਦੇ ਸੀ ਹਰਨ ਹੋਣਾ। ਮੱਖੀ, ਜੂੰ, ਇਹਨੂੰ ਕਹਿੰਦੇ ਹੁੰਦੇ ਸੀ ਹਰਨੀ। ਕਿਸੇ ਚੀਜ਼ ਨੂੰ ਸੁਕਾਉਣਾ, ਖੁਸ਼ਕ ਕਰਨਾ, ਹਰਾ ਕਰਨਾ। ਖਾਲਸੇ ਦੇ ਦੀਵਾਨ ਵਿੱਚ ਅੰਮ੍ਰਿਤ ਵੇਲੇ ਅਤੇ ਸਾਂਝ ਨੂੰ ਹਾਜ਼ਰ ਹੋਣਾ, ਹਾਜ਼ਰੀ ਭਰਨੀ, ਇਹ ਅਸੀਂ ਸ਼ਬਦ ਹੁਣ ਵੀ ਵਰਤਦੇ ਹਾਂ। ਹਜਮ ਹੋਇਆ ਪਦਾਰਥ, ਕੋਈ ਪਦਾਰਥ ਖਾਧਾ ਹਜਮ ਹੋ ਗਿਆ, ਉਹਨੂੰ ਕਹਿੰਦੇ ਹੁੰਦੇ ਸੀ ਹਿਮਚਲ। ਚਿੱਟਾ ਕੇਸ ਆ ਗਿਆ ਕੋਈ ਦਾੜੇ 'ਚ ਜਾਂ ਕੇਸਾਂ 'ਚ, ਉਹਨੂੰ ਨਾਮ ਕੀ ਦਿੱਤਾ ਜੀ? ਹੀਰਾ। ਜੇ ਕੋਈ ਚਿੱਟੇ ਕੇਸ ਚੁੱਗਦਾ, ਜਿਹਦੇ ਤੋਂ ਸਿੰਘ ਤਨਖਾਹੀਆ ਹੋ ਜਾਂਦਾ, ਉਹਨੂੰ ਨਾਮ ਦਿੱਤਾ ਹੀਰੇ ਚੁੱਗਣਾ। ਅਕਾਲ ਚਲਾਣਾ, ਕਰ ਜਾਣਾ, ਹੁਕਮ ਸੱਤ। ਜੇ ਕੋਈ ਕੱਪੜਾ ਲੀਰਾਂ ਹੋ ਗਿਆ, ਪਾਟ ਗਿਆ, ਤੇ ਉਹਨੂੰ ਨਾਮ ਦਿੱਤਾ ਹੰਕਾਰਿਆ ਹੋਇਆ। ਸੂਰ ਨੂੰ ਨਾਮ ਦਿੱਤਾ ਕਸਤੂਰਾ। ਰਹਿਤ ਮਰਿਆਦਾ ਵਿੱਚ ਜੇ ਕੋਈ ਢਿੱਲਾ, ਉਹਨੂੰ ਨਾਮ ਦਿੱਤਾ ਕੱਚਾ ਪਿੱਲਾ। ਇਹ ਹਾਲੇ ਵੀ ਨਿਹੰਗ ਸਿੰਘ ਸ਼ਬਦ ਵਰਤਦੇ ਨੇ। ਸਿੱਖ ਧਰਮ ਵਿਰੁੱਧ ਬੋਲੀ ਬੋਲਣੀ, ਕੱਚਾ ਬੋਲਾ। ਗੁਰਬਾਣੀ ਤੋਂ ਭਿੰਨ ਹੋਰ ਬਾਣੀ ਗਾਉਣੀ। ਅਕਾਲ ਦੀ ਮਹਿਮਾ ਤੋਂ ਬਿਨਾਂ ਕੱਚੀ ਬਾਣੀ। ਹਾਥੀ ਨੂੰ ਨਾਮ ਦਿੱਤਾ ਕੱਟਾ। ਵੱਡੀ ਸਾਰੀ ਚੀਜ਼ ਦਾ ਨਾਮ ਛੋਟਾ, ਮਤਲਬ ਛੋਟੀਆਂ ਛੋਟੀਆਂ ਚੀਜ਼ਾਂ ਦਾ ਨਾਮ ਵੱਡਾ ਕਰਤਾ, ਤੇ ਵੱਡੀਆਂ ਵੱਡੀਆਂ ਚੀਜ਼ਾਂ ਉਹਨਾਂ ਨੂੰ ਨਾਮ ਦੇ ਕੇ ਛੋਟਾ ਕਰਤਾ। ਮਤਲਬ ਜੇ ਕੋਈ ਦੁਸ਼ਮਣ ਦੀ ਫੌਜ ਆ ਰਹੀ ਹੈ ਤੇ ਉਹਦੇ 'ਚ ਹਾਥੀ ਨੇ, ਤੇ ਉਹ ਸਿੰਘਾਂ ਨੂੰ ਕੱਟੇ ਹੀ ਨਜ਼ਰ ਆਉਂਦੇ ਸਨ। ਮੱਝ ਵਾਲੇ ਕੱਟੇ ਨਹੀਂ ਹੁੰਦੇ ਛੋਟੇ ਛੋਟੇ, ਮਤਲਬ ਉਹਨਾਂ ਸਿੰਘਾਂ ਲਈ ਉਹ ਹਾਥੀ ਵੀ ਇੱਕ ਮੱਝ ਦਾ ਕੱਟਾ ਹੀ ਆ, ਛੋਟਾ ਜਿਹਾ। ਛੋਟਾ ਕਰਤਾ ਉਹਨੂੰ, ਹਾਥੀ ਨੂੰ ਨਾਮ ਦੇਤਾ ਜੀ ਕੱਟਾ। ਬੜੇਵੇਂ ਨੂੰ ਨਾਮ ਦਿੱਤਾ ਕੱਪੜ ਬੀਜ। ਕਮਰ ਬੰਨ੍ਹ ਕੇ ਤਿਆਰ ਹੋਣਾ, ਕਮਰ ਕੱਸਾ ਕਰਨਾ। ਆਏ ਅਭਿਆਗਤ ਨੂੰ ਨਿਵਾਸ ਦੇਣਾ, ਸੇਵਾ ਕਰਨੀ। ਕਮਰ ਕੱਸਾ ਖੁਲਵਾਉਣਾ, ਜੇ ਕੋਈ ਘਰ 'ਚ ਆ ਗਿਆ ਨਾ ਸਿੰਘ ਤੇ ਉਹਦੀ ਸੇਵਾ ਕਰਤੀ,
ਉਹਨੂੰ ਕਹਿੰਦੇ ਹੁੰਦੇ ਸੀ ਕਮਰ ਕੱਸਾ ਖੁਲਵਾਉਣਾ। ਛੋਟੀ ਕਰਦ ਉਹਨੂੰ ਕਹਿੰਦੇ ਹੁੰਦੇ ਸੀ ਕਰਦੌਨਾ। ਮੂਲੀ ਨੂੰ ਕਰਾੜੀ, ਗੰਜੇ ਨੂੰ ਕਲਗਾ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਕਲਗੀਧਰ, ਜੋ ਹੁਣ ਵੀ ਅਸੀਂ ਦਸ਼ਮੇਸ਼ ਪਿਤਾ ਜੀ ਨੂੰ ਕਲਗੀਧਰ ਨਾਮ ਨਾਲ ਵੀ ਯਾਦ ਕਰਦੇ ਹਾਂ, ਇਹ ਸ਼ਬਦ ਵੀ ਉਸ ਟਾਈਮ ਤੋਂ ਹੀ ਵਰਤਿਆ ਜਾਣ ਲੱਗਾ। ਭੁੱਖੇ ਰਹਿਣਾ, ਕੜਾਕਾ ਕੱਟਣਾ। ਭੁੱਖੇ ਰਹਿਣਾ, ਅੰਨ ਦਾ ਨਾ ਮਿਲਣਾ, ਇਹਨੂੰ ਕਹਿੰਦੇ ਹੁੰਦੇ ਸੀ ਕਾਜਾ। ਭੋਜਨ ਕਰਨਾ, ਕਾਜਾ ਖੋਲ੍ਹਣਾ। ਜੇ ਲੰਗਰ ਛਕਣ ਲੱਗ ਪਏ ਨਾ, ਪ੍ਰਸ਼ਾਦਾ ਛਕਣ ਲੱਗੇ, ਤਾਂ ਉਹਨੂੰ ਕਹਿੰਦੇ ਹੁੰਦੇ ਸੀ ਕਾਜਾ ਖੋਲ੍ਹਣਾ। ਮੁਰਗੇ ਨੂੰ ਕਹਿੰਦੇ ਹੁੰਦੇ ਸੀ ਕਾਜੀ। ਚਿਤਾ ਨੂੰ, ਚਿਖਾ ਨੂੰ ਕਹਿੰਦੇ ਸੀ ਕਾਠਗੜ੍ਹ। ਖੂੰਡਾ, ਜਾਂ ਖੂੰਡਾ ਨਹੀਂ ਹੁੰਦਾ ਹੱਥ 'ਚ ਪਕੜਨ ਵਾਲਾ, ਜਾਂ ਛਟੀ ਨੂੰ ਕਹਿੰਦੇ ਹੁੰਦੇ ਸੀ ਕਾਨੂੰਗੋ। ਫੌੜੇ ਨੂੰ ਕਹਿੰਦੇ ਹੁੰਦੇ ਸੀ ਕਾਰਦਾਰ। ਸਤਿਗੁਰੂ ਨਮਿੱਤ ਬੰਧਾਨ ਦੀ ਪੂਜਾ ਕਾਰ ਭੇਟ। ਦਾਤੀ ਜਾਂ ਦਾਤਰੀ, ਦਾਤਰੀ ਤੁਸੀਂ ਸਮਝਦੇ ਹੋ ਜਿਹਦੇ ਨਾਲ ਪੱਠੇ ਆਦਿਕ ਅਸੀਂ ਵੱਢਦੇ ਹਾਂ ਪਸ਼ੂਆਂ ਵਾਸਤੇ, ਜੋ ਖੇਤੀ 'ਚ ਵਰਤਿਆ ਜਾਂਦਾ ਇੱਕ ਔਜ਼ਾਰ ਹੈ, ਉਹਨੂੰ ਕਹਿੰਦੇ ਹੁੰਦੇ ਸੀ ਕੂਹੀ। ਦਾਤੀ ਨਾਲ ਘਾਹ ਵੱਢਣਾ, ਇਹਨੂੰ ਕਹਿੰਦੇ ਸੀ ਕੂਹੀ ਦਾ ਸ਼ਿਕਾਰ। ਕੜਾਹ ਪ੍ਰਸ਼ਾਦ ਦਾ ਕਣ ਮਾਤਰ ਭੋਗ ਕੁਣਕਾ। ਕੂਕਰ ਜਾਂ ਕੁੱਤਾ ਜਿਹਨੂੰ ਕਿਹਾ ਜਾਂਦਾ, ਉਹਨੂੰ ਕਹਿੰਦੇ ਹੁੰਦੇ ਸੀ ਕੁਤਬਦੀਨ। ਖਾਲਸਾ ਧਰਮ ਵਿਰੁੱਧ ਆਚਾਰ, ਉਹਨੂੰ ਕਰੈਤ, ਗਰਾਰਾ ਕਰਨਾ ਜਾਂ ਚੁਲੀ ਮਤਲਬ ਕਰਨੀ, ਉਹਨੂੰ ਕੁਰਲਾ। ਕੰਨਿਆ ਮਾਰਨ ਵਾਲੇ ਨੂੰ ਕੁੜੀ ਮਾਰ। ਹਲਦੀ ਨੂੰ ਕੇਸਰ, ਮੰਜੇ ਨੂੰ ਕੋਤਲ, ਵਿਛਾਈ ਨੂੰ ਕੋਤਲ ਕੱਸ। ਚਾਕੂ ਜਾਂ ਜੇ ਕੋਈ ਕਲਮ ਤਰਾਸ਼, ਜਿਵੇਂ ਕੋਈ ਚਾਕੂ ਹੁੰਦਾ ਹੈ, ਉਹਨੂੰ ਕੋਤਲ ਕੱਸ। ਚਾਕੂ ਨੂੰ ਕੋਤਵਾਲ। ਸਿਰ ਭੰਨਣਾ ਜਾਂ ਤਬਾਹ ਕਰਨਾ, ਜਾਂ ਕੇਸ ਸਾਫ਼ ਕਰਨ ਨੂੰ ਵੀ ਇਹ ਕਿਹਾ ਜਾਂਦਾ ਸੀ ਕੰਘਾ ਕਰਨਾ। ਬੇਰਾਂ ਦੀਆਂ ਭੁਕੜੀਆਂ ਨੂੰ ਖਜੂਰਾਂ। ਅਕਾਲ ਨੂੰ ਖੜਗ ਕੇਤ। ਲੱਸੀ ਨੂੰ ਖਾਰ ਸਮੁੰਦਰ। ਦੁੱਧ ਨੂੰ ਸਿੰਘ ਕਹਿੰਦੇ ਸੀ ਸਮੁੰਦਰ, ਤੇ ਲੱਸੀ ਨੂੰ ਕਹਿੰਦੇ ਸੀ ਜੀ ਖਾਰ ਸਮੁੰਦਰ। ਖਿਚੜੀ ਨੂੰ ਖਿਚੜ ਪਿਲਾਓ। ਭੁੰਨੇ ਦਾਣਿਆਂ ਨੂੰ ਖੁਸ਼ਕ ਪਿਲਾਓ। ਬੇਰ ਨੂੰ ਖੁਰਮਾ। ਚਿਲਮ ਨੂੰ ਖੇਤੀ। ਸੁਆਹ ਨੂੰ ਖੰਡ। ਕੜਾਹ ਪ੍ਰਸ਼ਾਦ ਆਦਿਕ ਤਰ ਭੋਜਨ, ਜਾਂ ਫਿਰ ਜੰਗ ਵਿੱਚੋਂ ਪ੍ਰਾਪਤ ਹੋਇਆ ਧਨ ਨੂੰ ਕਹਿੰਦੇ ਸੀ ਗਹਿਰਾ ਗੱਫਾ। ਲੋਹੇ ਦਾ ਸ਼ਸਤਰ, ਜਿਸ ਦੇ ਸਿਰ ਉੱਪਰ ਖੰਡਾ ਤੇ ਵਿਚਕਾਰ ਸਰਬਲੋਹ ਦੇ ਅਰਧ ਚੰਦਰ ਹੁੰਦੇ ਹਨ, ਇਹਨੂੰ ਕਹਿੰਦੇ ਹੁੰਦੇ ਸੀ ਗੱਜ ਗਾਹਾ। ਇਹ ਨਿਹੰਗ ਸਿੰਘ ਅੱਜ ਵੀ ਮਤਲਬ ਕਿ ਆਪਣੇ ਦਮਾਲਿਆਂ ਦੇ ਉੱਤੇ ਸਜਾਉਂਦੇ ਹੁੰਦੇ ਨੇ। ਉੱਚੇ ਸੁਰ ਨਾਲ ਗਰਜਣਾ, ਗੱਜਣਾ, ਇਹ ਸ਼ਬਦ ਹੁਣ ਵੀ ਵਰਤਿਆ ਜਾਂਦਾ ਹੈ। ਹੁੱਕੇ ਨੂੰ ਗਧੀ। ਹੁੱਕਾ ਪੀਣਾ, ਗਧੀ ਚੁੰਗਣੀ। ਮਤਲਬ ਕਿ ਇਹਨੂੰ ਬੜਾ ਮਾੜਾ ਕਰਮ ਸਮਝਿਆ ਜਾਂਦਾ ਸੀ, ਤੇ ਉਹਦਾ ਨਾਮ ਵੀ ਫਿਰ ਉਸ ਹਿਸਾਬ ਦਾ ਹੀ ਰੱਖਿਆ। ਧਨ ਨੂੰ ਜਾਂ ਇਹਨੂੰ ਕਹਿਣਾ ਗੱਫਾ। ਤ੍ਰਿਪਤ ਹੋ ਕੇ ਉੱਤਮ ਭੋਜਨ ਛਕਣਾ, ਗੱਫਾ ਲਾਉਣਾ। ਚੌਲਾਂ ਨੂੰ ਗਰੜੇ, ਜਿਹੜੇ ਚੌਲ ਨਹੀਂ ਛਕਦੇ ਸੀ ਭੋਜਨ 'ਚ, ਇਹਨਾਂ ਨੂੰ ਸਿੰਘਾਂ ਨਾਮ ਦਿੱਤਾ ਸੀ ਗਰੜੇ। ਜੰਗਲ ਜਾਂ ਸੰਘਣਾ ਬਣ, ਉਹਨੂੰ ਗੜ। ਕਾਰਜ ਸਿੱਧ ਕਰਨਾ, ਉਹਨੂੰ ਕਹਿੰਦੇ ਸੀ ਗੜ ਤੋੜਨਾ। ਜੇ ਕੋਈ ਭਗੌੜਾ ਹੋ ਗਿਆ, ਉਹਨੂੰ ਕਹਿੰਦੇ ਸੀ ਗਿੱਦੜ। ਛੱਜ ਨੂੰ ਕਹਿੰਦੇ ਸੀ ਗੁਣ ਗਰਾਹੀ। ਜਿਸ ਛੱਜ ਨਾਲ ਦਾਣੇ ਆਦਿਕ ਨਹੀਂ ਛੱਟੇ ਜਾਂਦੇ, ਉਹਨੂੰ ਗੁਣ ਗਰਾਹੀ ਕਹਿੰਦੇ ਸੀ। ਦੁੱਧ ਦੀ ਮਲਾਈ ਨੂੰ ਗੁੱਦੜ। ਗੁੰਗੇ ਨੂੰ ਗੁਪਤਾ। ਵੇਖੋ ਹੁਣ, ਜੇ ਕਿਸੇ ਸਿੰਘ ਦੀ ਬਾਂਹ ਨਹੀਂ ਤੇ ਉਹਨੂੰ ਵੀ ਉਹਨਾਂ ਨੇ ਨਾਮ ਲੱਖ ਬਾਹਾਂ ਵਾਲਾ ਦੇ ਦਿੱਤਾ। ਜੇ ਨੇਤਰਹੀਣ ਹੈ ਤੇ ਉਹਨੂੰ ਨੇਤਰਹੀਣ ਨਹੀਂ ਕਿਹਾ, ਉਹਨੂੰ ਕੀ ਨਾਮ ਦਿੱਤਾ ਸਿੰਘਾਂ ਨੇ? ਸੂਰਮਾ। ਜੇ ਕੋਈ ਬੋਲ ਨਹੀਂ ਸਕਦਾ, ਉਹਨੂੰ ਗੁੰਗਾ ਨਹੀਂ ਕਿਹਾ, ਉਹਨੂੰ ਗੁਪਤਾ ਕਿਹਾ ਵੀ ਇਹ ਗੁਪਤ ਹੈ। ਮਤਲਬ ਨਾਮ ਦੇ ਵਿੱਚ ਹੀ ਅਗਲੇ ਨੂੰ ਮਾਣ ਮਹਿਸੂਸ ਕਰਾਇਆ, ਉਹਨੂੰ ਛੋਟਾ ਨਹੀਂ ਕੀਤਾ, ਵੱਡਾ ਕਰਤਾ। ਜੇ ਤੁਸੀਂ ਇਹ ਜਿੰਨੇ ਵੀ ਤੁਸੀਂ ਨਾਮ ਸੁਣ ਰਹੇ ਹੋ ਨਾ, ਇਹਦੇ ਜੇ ਮਨੋਵਿਗਿਆਨ ਨੂੰ ਸਮਝੋਗੇ, ਇਹਦੀ ਸਾਈਕੋਲੋਜੀ ਨੂੰ ਸਮਝੋਗੇ,
ਤੇ ਮਤਲਬ ਮੁਸੀਬਤਾਂ ਦਾ ਨਾਮ ਵੀ ਬਦਲ ਕੇ ਉਹਨੂੰ ਛੋਟਾ ਕਰਤਾ। ਜੇ ਕੋਈ ਸਿੰਘ ਕਿਸੇ ਪੱਖ ਤੋਂ ਸਰੀਰ ਕਰਕੇ ਘੱਟ ਸੀਗਾ ਕੋਈ ਅੰਗ, ਤੇ ਉਹਨੂੰ ਨਾਮ ਕਰਕੇ ਵੱਡਾ ਕਰਤਾ। ਜੇ ਕੋਈ ਸੇਵਾ ਕਰਦਾ, ਕੋਈ ਝਾੜੂ ਲਾਉਂਦਾ, ਤੇ ਉਹਨੂੰ ਸੂਬੇਦਾਰ ਕਹਿਤਾ, ਉਹਨੂੰ ਉੱਚਾ ਕਰਤਾ। ਗਾਜਰਾਂ ਨੂੰ ਗੁਬੰਦੀਆਂ, ਖਰਬੂਜੇ ਨੂੰ ਗੋਬਿੰਦੇ, ਗੁਰਧਾਮ ਨੂੰ ਗੁਰਦੁਆਰਾ। ਇਹ ਤਾਂ ਚਲੋ ਅਸੀਂ ਹੁਣ ਵੀ ਵਰਤਦੇ ਹਾਂ। ਵਿਚਾਰ ਕਰਨਾ, ਗੁਰਮਤਾ ਸੋਧਣਾ, ਗੁਰੂ ਸਾਹਿਬ ਦੀ ਆਗਿਆ ਮੰਨਣ ਵਾਲਾ ਗੁਰਮੁਖ, ਗੁਰੂ ਸਾਹਿਬ ਦੀ ਰਚੀ ਹੋਈ ਲਿਖਤ ਜਿਸ ਵਿੱਚ ਪੰਜਾਬੀ ਬੋਲੀ ਚੰਗੀ ਤਰ੍ਹਾਂ ਲਿਖੀ ਜਾਂਦੀ ਹੈ, ਗੁਰਮੁਖੀ, ਜਿਹੜੇ ਅਸੀਂ ਅੱਖਰ ਵਰਤਦੇ ਹਾਂ। ਖੁੱਲਾ ਦਾੜਾ, ਗੁਰਮੁਖੀ ਦਾੜਾ ਇਹ ਕਿਹਾ ਜਾਂਦਾ ਸੀ। ਮੋਟੀ ਰੋਟੀ, ਗੁਰਮੁਖੀ ਪ੍ਰਸ਼ਾਦਾ। ਇੱਕੋ ਜਿਹਾ ਛਾਂਦਾ, ਸਭ ਨੂੰ ਸਮਾਨ ਵਰਤਾਉਣਾ, ਗੁਰਮੁਖੀ ਵਰਤਾਰਾ। ਸ਼ਹੀਦਾਂ ਦੀਆਂ ਗੁਪਤ ਫੌਜਾਂ, ਗੈਬੀ ਫੌਜਾਂ। ਜ਼ਖਮ ਉੱਪਰ ਲਾਉਣ ਦਾ ਲੇਪ ਜਾਂ ਮਰਮ, ਜਿਹੜੀ ਪੁਰਾਣੇ ਸਮਿਆਂ ਜੋ ਸਿੰਘ ਜੰਗ ਲੜਦੇ ਹੁੰਦੇ ਸੀ, ਕੋਈ ਫੱਟ ਲੱਗ ਜਾਂਦਾ ਸੀ ਤੇ ਉਹਦੇ ਉੱਤੇ ਜਿਹੜਾ ਲੇਪ ਲਾਇਆ ਜਾਂਦਾ ਸੀ, ਉਹਨੂੰ ਕਹਿੰਦੇ ਹੁੰਦੇ ਸੀ ਜੀ ਗੋਪਾਲ ਚੰਦਨ। ਜਿਸ ਨੇ ਕੁਰੈਤ ਕਰਕੇ ਦੁਬਾਰਾ ਅੰਮ੍ਰਿਤ ਛਕਿਆ ਹੈ, ਉਹਨੂੰ ਕਹਿੰਦੇ ਸੀ ਗੰਡਲ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਕਥਾ ਕਰਨ ਵਾਲਾ ਸਿੰਘ ਗਿਆਨੀ ਸਿੰਘ। ਜੰਗ ਨੂੰ ਕਹਿੰਦੇ ਸੀ ਘਮਸਾਨ, ਭਯੰਕਰ ਯੁੱਧ ਨੂੰ ਘੱਲੂਘਾਰਾ। ਜੰਗ ਨੂੰ ਘਾਣ ਵੀ ਕਿਹਾ ਜਾਂਦਾ ਸੀ। ਬਿਨਾਂ ਨਿਰਣਾ ਕੀਤੇ ਗੱਲ ਨੂੰ ਟਾਲ ਦੇਣਾ, ਘਾਲਾ ਮਾਲਾ ਕਰਨਾ, ਇਹ ਕਹਿੰਦੇ ਹੁੰਦੇ ਸੀ। ਚਟਨੀ ਨੂੰ ਚਟਨ ਪਿਲਾਓ, ਚੜ੍ਹਾਈ ਕਰਨੀ, ਇਹਨੂੰ ਚੜ੍ਹਾਈ ਕਰਨੀ ਕਿਹਾ ਜਾਂਦਾ ਸੀ। ਪਿਸ਼ਾਬ ਕਰਨ ਨੂੰ ਚਤੋੜਗੜ ਤੋੜਨਾ, ਜੁੱਤੀ ਨੂੰ ਜਾਂ ਖੜਾਵਾਂ ਨੂੰ ਚਰਨਦਾਸੀ। ਰੰਬੀ ਨੂੰ ਚਲਾਕਣ, ਮੋਟਾ ਸੂਆ ਚਲਾਕਾ, ਮਾਰਨਾ, ਪ੍ਰਾਣ ਤਿਆਗਣੇ, ਚਲਾਣਾ। ਉਤਸ਼ਾਹ, ਉਮੰਗ, ਚੜ੍ਹਦੀ ਕਲਾ, ਇਹ ਸ਼ਬਦ ਅਸੀਂ ਹੁਣ ਵੀ ਵਰਤਦੇ ਹਾਂ। ਕੂਚ ਕਰਨਾ, ਚੜ੍ਹਾਈ ਕਰਨੀ। ਜਵਾਰ, ਭੁੰਨੀ ਹੋਈ ਜਵਾਰ, ਚਾਂਦਨੀ ਪਿਲਾਓ। ਲੂਣ ਅਤੇ ਪੀਸੀਆਂ ਹੋਈਆਂ ਮਿਰਚਾਂ, ਚੁਟਕਾ ਪ੍ਰਸ਼ਾਦ। ਖੰਡ ਨੂੰ ਕਹਿੰਦੇ ਹੁੰਦੇ ਸੀ ਚੁੱਪ। ਆਟੇ ਨੂੰ ਕਹਿੰਦੇ ਹੁੰਦੇ ਸੀ ਚੂਨਾ। ਤੂੜੀ ਨੂੰ ਚੂਰਮਾ। ਲਾਲ ਮਿਰਚਾਂ ਨੂੰ ਚੋਬ ਚੀਨੀ। ਜੇ ਕਿਸੇ ਨੂੰ ਕੰਨਾਂ ਤੋਂ ਨਹੀਂ ਸੀ ਸੁਣਦਾ ਤੇ ਉਹਨੂੰ ਸਿੰਘ ਕਹਿੰਦੇ ਹੁੰਦੇ ਸੀ ਚਬਾਰੇ ਚੜਿਆ। ਮਤਲਬ ਉਹਦੇ ਲਈ ਉਹਨਾਂ ਨੇ ਕੋਈ ਬੋਲਾ ਆਦਿਕ ਸ਼ਬਦ ਨਹੀਂ ਵਰਤਿਆ, ਉਹਨੂੰ ਕਹਿੰਦੇ ਹੁੰਦੇ ਸੀ ਚਬਾਰੇ ਚੜਿਆ। ਉਹਦਾ ਸ਼ਬਦ ਵੀ ਉੱਚਾ ਕਰਤਾ। ਮਾਨਸਿਕ ਤੌਰ ਉੱਤੇ ਡਿੱਗ ਪੈਣਾ, ਛਾਲ ਮਾਰਨੀ। ਸਿੰਘਾਂ ਦਾ ਡੇਰਾ, ਉਹਨੂੰ ਨਾਮ ਦਿੱਤਾ ਛਾਵਣੀ। ਰੁਪਈਏ ਨੂੰ ਛਿੱਲੜ, ਇਹ ਬਜ਼ੁਰਗ ਵੀ ਕਾਫੀ ਇਹ ਸ਼ਬਦ ਵਰਤਦੇ ਨੇ, ਹੁਣ ਅਸੀਂ ਇਹ ਸ਼ਬਦ ਘਟਾਤੇ ਨੇ ਵਰਤਨੇ। ਤੇਲ ਨੂੰ ਕਹਿੰਦੇ ਸੀ ਛੇਵਾਂ। ਗੱਡੇ ਨੂੰ ਜਹਾਜ਼। ਆਪਣੇ ਗੱਡੇ ਦਾ ਨਾਮ ਵੀ ਕਿੱਡਾ ਤਗੜਾ ਰੱਖ ਲਿਆ, ਉਹਨੂੰ ਜਹਾਜ਼ ਕਹਿਣ ਲੱਗ ਪਏ ਵੀ ਗੱਡੇ ਤੇ ਚੜੇ ਨੂੰ ਵੀ ਐ ਮਹਿਸੂਸ ਹੁੰਦਾ ਵੀ ਜਿਵੇਂ ਜਹਾਜ਼ ਤੇ ਯਾਤਰਾ ਕਰ ਰਹੇ ਆ। ਅੰਮ੍ਰਿਤ ਛਕ ਕੇ ਖਾਲਸਾ ਕੌਮ ਵਿੱਚ ਮਿਲਣਾ, ਜਹਾਜ਼ੇ ਚੜ੍ਹਨਾ। ਦਹੀਂ ਨੂੰ ਜੱਕਾ। ਹੁੱਕੇ ਨੂੰ ਜਗਤ ਜੂਠ। ਤੌੜੀ ਹਾਂਡੀ ਨੂੰ ਜੰਗ ਨਾਥੀ। ਸਿੰਘਾਂ ਦਾ ਝੁੰਡ, ਜਥਾ। ਮੁਖੀਏ ਸਿੰਘ ਵੱਲੋਂ, ਜਥੇਦਾਰ ਵੱਲੋਂ ਮਿਲੀ ਸਜ਼ਾ, ਜੰਮ ਡੰਡ। ਜੰਡ ਦੀ ਫਲੀ ਨੂੰ ਜਲੇਬੀ। ਸਵਾਰੀ ਦੇ ਘੋੜਾ, ਸਵਾਰੀ ਲਈ ਜਿਹੜਾ ਘੋੜਾ ਹੈ ਉਹਨੂੰ ਜਾਨ ਪਾਈ। ਸੂਈ ਨੂੰ ਜੋੜ ਮੇਲਣੀ। ਅੱਗ ਨੂੰ ਜਵਾਲਾ। ਬੰਦੂਕ ਨੂੰ ਜਵਾਲਾ ਵਮਨੀ। ਵੱਡਾ ਥੈਲੇ ਨੂੰ ਝੋਲਾ, ਇਹ ਸ਼ਬਦ ਹੁਣ ਵੀ ਵਰਤਦੇ ਆ। ਸੇਵਾ ਨੂੰ ਟਹਿਲਾ। ਬਿਰਛ ਉੱਪਰ ਬੈਠਾ ਆਦਮੀ ਜੋ ਦੁਸ਼ਮਣ ਨੂੰ ਦੂਰੋਂ ਆਉਂਦਾ ਵੇਖ ਕੇ ਖਬਰ ਦੇਵੇ, ਉਹਨੂੰ ਕਹਿੰਦੇ ਹੁੰਦੇ ਸੀ ਟਾਂਗੂ। ਵੀ ਸਿੰਘ ਜਿਵੇਂ ਜਿੱਥੇ ਕਿਤੇ ਡੇਰਾ ਹੁੰਦਾ ਸੀ, ਸਿੰਘਾਂ ਦੀ ਛਾਉਣੀ ਹੁੰਦੀ ਸੀ, ਇੱਕ ਸਿੰਘ ਨੂੰ, ਜਿਹੜੇ ਸਿੰਘ ਉੱਤੇ ਰੁੱਖਾਂ ਤੇ ਚੜ੍ਹ ਕੇ ਦੂਰੋਂ ਵੇਂਦੇ ਰਹਿੰਦੇ ਸੀ, ਉਹਨਾਂ ਨੂੰ ਟਾਂਗੂ ਕਿਹਾ ਜਾਂਦਾ ਸੀ। ਇਹ ਸ਼ਬਦ ਪੁਰਾਤਨ ਜਿਹੜੇ ਗ੍ਰੰਥ ਨੇ ਉਹਨਾਂ 'ਚ ਬਹੁਤ ਜ਼ਿਆਦਾ ਅਸੀਂ ਪੜ੍ਹਦੇ ਹਾਂ। ਬਾਦਸ਼ਾਹ ਵੱਲੋਂ ਮਿਲੀ ਜੰਗੀਰ ਜਾਂ ਗੁਜ਼ਾਰਾ, ਉਹਨੂੰ ਟੁੱਕਰ। ਆਸ਼ਰਮ ਜਾਂ ਡੇਰਾ, ਉਹਨੂੰ ਠਾਣਾ। ਦੇਹ ਨੂੰ ਠੀਕਰ। ਰੁਪਈਏ ਨੂੰ ਠੀਕਰੀ। ਮਟਕਾ, ਚਾਟੀ ਵਿੱਚ ਪਾਣੀ ਕੱਢਣ ਦਾ ਜਿਹੜਾ ਮਟਕਾ ਹੁੰਦਾ ਉਹਨੂੰ ਡੱਡੂ। ਮਾਇਆ ਨੂੰ ਡਾਇਣ। ਗਿਰਿਆ ਹੋਇਆ ਮਨ ਜਾਂ ਨਿਰਾਸ਼ਤਾ, ਉਹਨੂੰ ਢਹਿੰਦੀ ਕਲਾ। ਦੋ ਸਿੰਘਾਂ ਨੂੰ 2.5 ਲੱਖ ਕਿਹਾ। ਢਾਲ ਨੂੰ ਢਾਲਾ। ਪਨਾਹ ਵਿੱਚ ਜਾਂ ਕਿਸੇ ਦੀ ਸਹਾਇਤਾ ਵਿੱਚ, ਉਹਨੂੰ ਸਿੰਘਾਂ ਨੇ ਨਾਮ ਦਿੱਤਾ ਢਾਲੇ ਹੇਠ।
ਪਰੌਂਠੇ ਨੂੰ ਜਿਸ ਦੀ ਤਹਿ ਵਿੱਚ ਘੀ ਲੱਗਾ ਹੋਵੇ ਉਹਨੂੰ ਤਹਿ ਤੋੜ। ਦਸ਼ਮੇਸ਼ ਦੀ ਰਹਿਤ ਅਨੁਸਾਰ ਚੱਲਣ ਵਾਲਾ ਰਹਿਤਵਾਨ ਸਿੰਘ ਤੱਤ ਖਾਲਸਾ। ਖੁਸ਼ਕ ਰੋਟੀ ਬਿਨਾਂ ਘੀ ਅਤੇ ਸਾਗ ਦਾਲ ਦੇ ਭੋਜਨ ਤਰ ਪਲਾਓ। ਬਹੁਤ ਅਧਿਕ ਮਤਲਬ ਜ਼ਰੂਰਤ ਤੋਂ ਜ਼ਿਆਦਾ ਉਹਨੂੰ ਨਾਮ ਦਿੱਤਾ ਤਰਾ ਤਰੀ। ਪੈਸੇ ਨੂੰ ਤਾਂਬਾ, ਪੈਸੇ ਨੂੰ ਸਿੰਘਾਂ ਨੇ ਕੀ ਨਾਮ ਦਿੱਤਾ ਜੀ? ਤਾਂਬੇ ਦਾ। ਬੰਦੂਕ ਚਲਾਉਣੀ, ਤੋੜਾ ਝਾੜਨਾ, ਇਹਨੂੰ ਸਿੰਘ ਕਹਿੰਦੇ ਹੁੰਦੇ ਸੀ। ਦਸਤਾਰਾ ਪੱਗ, ਬੱਕਰੇ ਨੂੰ ਦੱਛ, ਰਹਿਤ ਵਿੱਚ ਢਿੱਲਾ ਦਬੜੂ ਕੁਸੜੂ, ਉਹਨੂੰ ਸਿੰਘ ਦਬੜੂ ਕੁਸੜੂ ਕਹਿੰਦੇ ਹੁੰਦੇ ਸੀ। ਰੁਪਈਏ ਨੂੰ ਦਮੜਾ, ਹੱਠ ਜਾਂ ਪ੍ਰਣ ਇਹਨੂੰ ਦਾਈਆ, ਮਾਲ ਦੇ ਫਲ ਪੀਲੂ ਆਦਿਕ ਨੂੰ ਦਾਖ, ਦਾਲ ਨੂੰ ਦਾਲਾ, ਦਰਸ਼ਨ ਨੂੰ ਦਿਦਾਰੇ, ਪਜਾਮੇ ਨੂੰ ਦੁਸਾਂਗਾ ਜਾਂ ਦੁਸਾਂਗੀ, ਕੰਬਲ ਨੂੰ ਦਸ਼ਾਲਾ, ਇੱਕ ਇਸ਼ਟ ਨੂੰ ਛੱਡ ਕੇ ਦੂਜੇ ਮੱਤ ਵਿੱਚ ਜਾਣ ਵਾਲੇ ਨੂੰ ਦੁਬਾਜਰਾ ਕਿਹਾ ਜਾਂਦਾ ਸੀ। ਨਿਹੰਗ ਸਿੰਘਾਂ ਦਾ ਉੱਚਾ ਦਸਤਾਰਾ ਦਮਾਲਾ, ਲੰਗਰ ਨੂੰ ਦੇਗ, ਭੋਜਨ ਤਿਆਰ ਕਰਨੇ ਨੂੰ ਦੇਗ ਸਜਾਉਣੀ, ਲੰਗਰ ਦਾ ਨਾਂ ਪੱਕਣਾ, ਖਾਣ ਪੀਣ ਲਈ ਸਮਾਨ ਦਾ ਨਾਂ ਹੋਣਾ, ਦੇਗ ਮਸਤ, ਨਿੰਮ ਨੂੰ ਧਨੰਤਰ, ਨੀਂਦ ਨੂੰ ਧਰਮਰਾਜ ਦੀ ਧੀ, ਤਾਪ ਨੂੰ ਧਰਮਰਾਜ ਦਾ ਪੁੱਤਰ। ਜੇ ਤਾਪ ਚੜਿਆ ਹੋਇਆ ਨਾ ਕਿਸੇ ਸਿੰਘ ਨੂੰ ਤੇ ਕਹਿੰਦੇ ਹੁੰਦੇ ਸੀ ਧਰਮਰਾਜ ਦਾ ਪੁੱਤਰ ਸੇਵਾ ਕਰ ਰਿਹਾ। ਨਾਈ ਨੂੰ ਨਹੇਰਨਾ ਸਿੰਘ, ਹੁੱਕਾ ਪੀਣ ਵਾਲਾ ਨੜੀ ਮਾਰ, ਗੱਲਾਂ ਨੂੰ ਨਾਖਾਂ, ਝੰਡੇ ਨੂੰ ਨਿਸ਼ਾਨ ਸਾਹਿਬ। ਘੜਾ ਜਾਂ ਕੁੰਭ ਉਹਨੂੰ ਨੇਕਲੰਕ ਕਹਿੰਦੇ ਸੀ। ਉਦਾਸੀਨ ਸਾਧੂ ਨਿਰਬਾਣੀਆਂ, ਗਦੀ ਨੂੰ ਨਿਲਵਰਨੀ, ਸੁਰਮੇ ਨੂੰ ਕਹਿੰਦੇ ਹੁੰਦੇ ਸੀ ਜੀ ਨੇਤਰ ਠੋਕਾ। ਕਈ ਜਿਹੜੀ ਵਰਤਦੇ ਆ ਅਸੀਂ ਖੇਤੀ 'ਚ, ਉਹਦਾ ਨਾਮ ਸੀਗਾ ਜੀ ਪਤਾਲ ਮੋਚਣੀ। ਧਰਮ ਤੋਂ ਡਿੱਗਿਆ ਹੋਇਆ ਪਤਤ, ਕੁਹਾੜੇ ਨੂੰ ਪਰਸਰਾਮ, ਜਲ ਨੂੰ ਪਰਸਾ, ਰੋਟੀ ਨੂੰ ਪ੍ਰਸ਼ਾਦਾ, ਰੋਟੀ ਭੰਨਣੀ ਨੂੰ ਪ੍ਰਸ਼ਾਦਾ ਫੱਟੜ ਕਰਨਾ, ਭੇੜ ਨੂੰ ਪਰੀ ਕਹਿੰਦੇ ਸੀ, ਖੁਰਚਨੇ ਨੂੰ ਪਲਟਾ, ਖੰਡੇ ਦਾ ਅੰਮ੍ਰਿਤ ਉਹਨੂੰ ਪਾਹੁਲ ਕਹਿੰਦੇ ਸੀ, ਦੇ ਕਾਠੀ ਜਾਂ ਜੀਨ ਜਿਹੜੀ ਘੋੜੇ ਤੇ ਪਾਈ ਜਾਂਦੀ ਹੈ ਉਹਨੂੰ ਪਾਲਕਾ, ਕਾਠੀ ਪਾਉਣੀ ਘੋੜੇ ਉੱਪਰ, ਜੀਨ ਪਾਉਣੀ, ਪਾਲਕਾ ਸਜਾਉਣਾ। ਬਣ ਦੇ ਪੱਤੇ ਉਹਨਾਂ ਨੂੰ ਸਿੰਘ ਕਹਿੰਦੇ ਹੁੰਦੇ ਸੀ ਪੂਰੀ। ਹਾਰਿਆ ਹੋਇਆ ਗਧਾ ਉਹਨੂੰ ਪੌਣ ਤੁਰੰਗ, ਪੱਖਾ ਪੌਣ ਪ੍ਰਕਾਸ਼, ਕੜਾਹ ਪ੍ਰਸ਼ਾਦ ਨੂੰ ਪੰਜਾ ਅੰਮ੍ਰਿਤ। ਹੱਥ ਪੈਰ ਧੋਣਾ ਉਹਨੂੰ ਕਹਿੰਦੇ ਸੀ ਪੰਜ ਇਸ਼ਨਾਨਾ। ਜਿਸ ਨੇ ਕੇਸ ਕਿਰਪਾਨ ਕੰਘਾ ਕੜਾ ਕਸ਼ਹਿਰਾ ਧਾਰਨ ਕੀਤਾ ਪੰਜ ਕਕਾਰੀ। ਜੇ ਕੋਈ ਇੱਕ ਜਿਹਦੀ ਅੱਖ ਨਹੀਂ ਸੀ ਉਹਨੂੰ ਕਾਣਾ ਨਹੀਂ ਸੀ ਕਹਿੰਦੇ, ਉਹਨੂੰ ਕਹਿੰਦੇ ਸੀ ਪੰਜ ਅੱਖਾਂ, ਵੀ ਇਹ ਪੰਜ ਅੱਖਾਂ ਵਾਲਾ ਹੈ। ਪੰਜ ਰਤਨਾ ਜਿਹਦੇ ਵਿੱਚ ਗਾਜਰ, ਮੂਲੀ, ਸ਼ਲਗਮ, ਬੈਂਗਣ, ਕੱਦੂ ਮਿਲਾ ਕੇ ਜਿਹੜਾ ਸਲੂਣਾ ਬਣਾਇਆ ਜਾਂਦਾ ਉਹਨੂੰ ਕਹਿੰਦੇ ਸੀ ਪੰਜ ਰਤਨਾ। ਪੰਜ ਸਿੰਘ ਨੂੰ 5 ਲੱਖ, ਘੀ ਨੂੰ ਕਹਿੰਦੇ ਸੀ ਪੰਜਵਾਂ। ਖਾਲਸਾ ਕੌਮ ਨੂੰ ਪੰਥ, ਦਿਨ ਨੂੰ ਪ੍ਰਕਾਸ਼ਾ ਸਿੰਘ, ਜਿਹੜਾ ਦਿਨ ਚੜ੍ਹਦਾ ਉਹਨੂੰ ਕਹਿੰਦੇ ਹੁੰਦੇ ਸੀ ਪ੍ਰਕਾਸ਼ਾ ਸਿੰਘ। ਕਾਲੇ ਰੰਗ ਦਾ ਸੋਟਾ ਫਤਿਹ ਕੁਮੈਤ, ਆਪੋ ਵਿੱਚ ਹੀ ਮਿਲਣ ਸਮੇਂ ਵਾਹਿਗੁਰੂ ਦੀ ਫਤਿਹ ਉੱਚੀ ਸੁਰ ਨਾਲ ਬੁਲਾਉਣੀ, ਫਤਿਹ ਗਜਾਉਣੀ। ਜੇ ਕੋਈ ਚਲਾ ਗਿਆ, ਚੜ੍ਹਾਈ ਕਰ ਗਿਆ, ਉਹਨੂੰ ਕਹਿੰਦੇ ਸੀ ਫਤਿਹ ਗਜਾ ਗਿਆ। ਚੱਕੀ ਨੂੰ ਫਿਰਨੀ, ਚੱਕੀ ਨਾਲ ਦਾਣੇ ਪੀਣੇ ਉਹਨੂੰ ਕਹਿੰਦੇ ਸੀ ਫਿਰਨੀ ਦੀ ਸਵਾਰੀ। ਇੱਕ ਸਿੰਘ ਨੂੰ ਫੌਜ, ਰਮਤੇ ਕਈ ਸਿੰਘ ਉਹਨਾਂ ਨੂੰ ਕਹਿੰਦੇ ਸੀ ਫੌਜਾਂ। ਤਵੇ ਨੂੰ ਬਸਾਵਾ, ਮੱਕੀ ਨੂੰ ਬਸੰਤ ਕੌਰ, ਅਗਨ ਨੂੰ ਬਸੰਤਰ ਤੇ ਬੈਂਗਣ ਜਾਂ ਬਤਾਊ ਨੂੰ ਬਟੇਰਾ। ਚਣੇ ਜਾਂ ਭੁੱਜੇ ਛੋਲੇ ਛਕਣੇ ਉਹਨੂੰ ਕਹਿੰਦੇ ਸੀ ਬਦਾਮ। ਖਮੀਰ ਪ੍ਰਸ਼ਾਦਿਆਂ ਨੂੰ ਬੱਬਰੂ, ਖੁਰਪੇ ਨੂੰ ਰੰਬੇ ਨੂੰ ਕਹਿੰਦੇ ਸੀ ਬਾਜ। ਖੁਰਪੇ ਨਾਲ ਘਾਹ ਖੋਤਣਾ, ਬਾਜ ਡਾਉਣਾ ਜਾਂ ਬਾਜ ਦਾ ਸ਼ਿਕਾਰ ਕਰਨਾ। ਜਿਸ ਨੇ ਇੱਕ ਬਾਟੇ ਵਿੱਚ ਅੰਮ੍ਰਿਤ ਛਕਿਆ
ਉਹਨੂੰ ਬਾਟੇ ਦਾ ਸਾਂਝੀ, ਤੰਬਾਕੂ ਨੂੰ ਵਿਖਿਆ, ਰਹਿਤ ਮਰਿਆਦਾ ਦਾ ਵਿਚਾਰ, ਖਾਲਸਾ ਧਰਮ ਅਨੁਸਾਰ ਸੁੱਧੀ ਵਿਵੇਕ, ਵਿਚਾਰਵਾਨ ਸਿੰਘ ਵਿਵੇਕੀ, ਲਿਬਾਸ ਨੂੰ ਬਿਰਧ, ਖਾਲਸਾ ਧਰਮ ਦਾ ਲਿਬਾਸ ਉਹਨੂੰ ਕਹਿੰਦੇ ਸੀ ਬਿਰਧ ਬਾਣਾ, ਸਭਾ ਵਿੱਚ ਬੈਠਣਾ ਬਰਾਜਣਾ, ਸਿੰਘਾਂ ਦੇ ਨਿਵਾਸ ਦਾ ਸਥਾਨ ਉਹਦਾ ਨਾਮ ਸੀ ਜੀ ਬੁੰਗਾ। ਜੇ ਕਿਸੇ ਦੀ ਇੱਕ ਲੱਤ ਨਹੀਂ ਸੀ ਕੰਮ ਕਰਦੀ, ਉਹਨੂੰ ਕਿਸੇ ਦੀ ਇੱਕ ਬਾਂਹ ਨਹੀਂ ਸੀ ਹੁੰਦੀ, ਉਹਨੂੰ ਟੁੰਡਾ ਜਾਂ ਲੂਲਾ ਨਹੀਂ ਸੀ ਕਿਹਾ ਜਾਂਦਾ, ਉਹਨੂੰ ਕਿਹਾ ਜਾਂਦਾ ਸੀ ਬੁੱਧ ਅਵਤਾਰ। ਉਬਲਿਆ ਹੋਇਆ ਅੰਨ ਉਹਨੂੰ ਕਹਿੰਦੇ ਸੀ ਬੂੰਦੀ, ਕਰੀਰ ਦਾ ਬਾਟਾ ਜਾਂ ਕਰੀਰ ਦੇ ਫੁੱਲ ਬੇਦਾਣਾ, ਕਮਾਦ ਨੂੰ ਕਹਿੰਦੇ ਸੀ ਬ੍ਰਹਮ ਰਸ, ਖੜਗ ਨੂੰ ਭਗਉਤੀ, ਗੋਂਗਲੂ ਨੂੰ ਕਹਿੰਦੇ ਹੁੰਦੇ ਸੀ ਭੂਏ ਸੂਰ, ਲੜਕਾ ਲੜਕੀ ਨੂੰ ਭੁਜੰਗਣ ਤੇ ਲੜਕੇ ਨੂੰ ਪੁਚੰਗੀ। ਇਹ ਸ਼ਬਦ ਚਲੋ ਹੁਣ ਵੀ ਅਸੀਂ ਵਰਤਦੇ ਹਾਂ। ਆਟੇ ਦਾ ਪਿੰਨਾ ਜਾਂ ਬਿਨਾਂ ਤਵੇ ਜਾਂ ਅੱਗ ਵਿੱਚ ਪਕਾਇਆ ਆਟੇ ਦਾ ਗੋਲਾ, ਉਹਨੂੰ ਕਿਹਾ ਜਾਂਦਾ ਸੀ ਪੁਟੇਰਾ। ਜਾਂ ਮੰਨ ਲਓ ਹਨੇਰੀ ਆ ਗਈ ਆ, ਝੱਖੜ ਝੁੱਲਣ ਲੱਗ ਪਿਆ, ਉਹਨੂੰ ਕਹਿੰਦੇ ਹੁੰਦੇ ਸੀ ਭੂਤਨੀ। ਇਹ ਰੇਲ ਜਾਂ ਟ੍ਰੇਨ ਨੂੰ ਵੀ ਸਿੰਘ ਕਹਿੰਦੇ ਰਹੇ ਆ, ਭੂਤਨੀ। ਲੱਕੜਾਂ ਜਾਂ ਈਂਧਨ ਨੂੰ ਕਹਿੰਦੇ ਸੀ ਮਸਾਲਾ, ਹਰੇ ਘਾਹ ਵਾਲੀ ਜ਼ਮੀਨ ਨੂੰ ਮਖਮਲੀ ਫਰਸ਼, ਕਾਲੀਆਂ ਮਿਰਚਾਂ ਨੂੰ ਮਰਚਾਉਣਾ, ਪਾਣੀ ਨਾ ਮਿਲਣ ਤੋਂ ਕੇਵਲ ਮੂੰਹ ਉੱਪਰ ਹੱਥ ਫੇਰ ਕੇ ਸਾਫ਼ ਕਰਨਾ, ਉਹਨੂੰ ਕਿਹਾ ਜਾਂਦਾ ਸੀਗਾ ਮਰੋੜ ਚੁੱਲਾ। ਬਿੱਲੀ ਨੂੰ ਮਲਕਾ, ਦੇਹ ਜਾਂ ਸਰੀਰ ਨੂੰ ਮਡੋਲੀ। ਸਿੰਘ ਨਾਦ ਕਰਕੇ ਵੈਰੀ ਨੂੰ ਡਰਾਉਣ ਦੀ ਕਿਰਿਆ ਨੂੰ ਕਿਹਾ ਜਾਂਦਾ ਸੀ ਮਾਰਾ ਬਕਾਰਾ। ਉੱਚੀ ਆਵਾਜ਼ ਕਰਕੇ ਦੁਸ਼ਮਣ ਨੂੰ ਡਰਾਉਣਾ, ਇਹਨੂੰ ਕਹਿੰਦੇ ਹੁੰਦੇ ਸੀ ਮਾਰਾ ਬਕਾਰਾ। ਰੋਣਾ ਪਿੱਟਣਾ ਮਾਰੂ ਗਾਉਣਾ, ਸ਼ਕਰਗੰਦੀ ਨੂੰ ਮਠਿਆਈ, ਬੇਰੀ ਨੂੰ ਮਿੱਠਤ। ਪਿੰਡ ਤੋਂ ਗਜਾ ਕਰਕੇ ਅੰਨ ਦੁੱਧ ਚੰਦਾ ਆਦਿਕ ਲੈਣਾ, ਮੁਆਮਲਾ ਲੈਣਾ। ਦਾੜੇ ਨੂੰ ਬੰਨਣਾ, ਮੁਸ਼ਕਾਂ ਕੱਸਣੀਆਂ। ਦੱਤ ਨੂੰ ਕਹਿੰਦੇ ਹੁੰਦੇ ਸੀ ਮੁੱਖ ਮਾਂਜਣਾ, ਮੁੱਛਾਂ ਨੂੰ ਮਸ਼ਹਿਰਾ, ਡੰਡੇ ਨੂੰ ਮੁਤਹੀਰਾ, ਕੈਂਚੀ ਨੂੰ ਮੂੰਹ ਤਾਣੀ, ਅਰਦਾਸੀਏ ਨੂੰ ਮੇਵੜਾ, ਆਟੇ ਨੂੰ ਮੈਦਾ। ਕਿਸੇ ਕੰਮ ਦਾ ਆਰੰਭ ਕਰਨਾ, ਉਹਨੂੰ ਕਹਿੰਦੇ ਸੀ ਮੋਰਚਾ ਲਾਉਣਾ। ਕੜਛੀ ਨੂੰ ਕਹਿੰਦੇ ਹੁੰਦੇ ਸੀ ਰੱਜੀ, ਜਿਹੜੀ ਕੜਛੀ ਨਹੀਂ ਵਰਤੀ ਜਾਂਦੀ ਭੋਜਨ ਆਦਿਕ ਬਣਾਉਣ ਵਾਸਤੇ ਰਸੋਈ ਦੇ ਵਿੱਚ, ਉਹਦਾ ਨਾਮ ਰੱਖਿਆ ਸੀ ਰੱਜੀ। ਬੰਦੂਕ ਨੂੰ ਰਾਮ ਜੰਗਾ, ਜੰਗਲ ਨੂੰ ਜਾਂ ਸੰਸਾਰ ਨੂੰ ਰਾਮ ਬਾਗ, ਲੂਣ ਨੂੰ ਰਾਮ ਰਸ, ਮਤੀਰੇ ਨੂੰ ਰਾਮ ਲੱਡੂ, ਪਿਆਜ਼ ਨੂੰ ਰੂਪਾ, ਕਾੜਨੀ ਜਿਸ ਵਿੱਚ ਦੁੱਧ ਕਾੜਿਆ ਜਾਂਦਾ ਹੈ, ਰੂਪ ਕੌਰ। ਮੋਠ ਨੂੰ ਰੋੜ, ਡੇਲਿਆਂ ਦਾ ਚਾਰ ਨੂੰ ਰੋੜ ਪ੍ਰਸ਼ਾਦ। ਤੂਤ ਜਾਂ ਕੋਈ ਹੰਕਾਰਿਆ ਹੋਇਆ ਤੈਨੂੰ ਕਹਿੰਦੇ ਹੁੰਦੇ ਸੀ ਰੰਗੜ। ਮੱਕੀ ਦੀ ਛੱਲੀ ਜਾਂ ਫਿਰ ਕੋਈ ਕੌੜਾ ਬੋਲਣ ਵਾਲੀ ਇਸਤਰੀ, ਉਹਨੂੰ ਕਹਿੰਦੇ ਹੁੰਦੇ ਸੀ ਰੰਗੜੀ। ਕਾਣੇ ਨੂੰ ਲੱਖ ਨੇਤਰਾ, ਇੱਕ ਬਾਂਹ ਵਾਲੇ ਨੂੰ ਲੱਖ ਬਾਹਾਂ। ਲਾਲ ਮਿਰਚ ਨੂੰ ਲੜਾਕੀ, ਭੋਜਨ ਪਕਾਉਣ ਵਾਲਾ ਲਾਂਗਰਾ ਸਿੰਘ। ਉੱਨ ਦਾ ਆਸਣ ਲਾਚਾ, ਬਾਜਰੇ ਨੂੰ ਲਾਚੀ ਦਾਣਾ। ਵਰਤ ਲੈਣਾ, ਕਿਸੇ ਵਸਤੂ ਨੂੰ ਵਰਤਾ ਕੇ ਛਕ ਲੈਣਾ, ਲੇਖੇ ਲਾਉਣਾ। ਤਵੀ ਨੂੰ ਲੋਹ, ਤਵੀ ਅਤੇ ਦੇਗ ਲੋਹ ਲੰਗਰੇ, ਚਲੋ ਸ਼ਬਦ ਹੁਣ ਵੀ ਵਰਤਦੇ ਹਾਂ ਅਸੀਂ। ਸ਼ਰਾਰਤੀ ਲੋਕ, ਕੁਰੈਤੀਏ ਜਾਂ ਕੁਕਰਮੀ, ਉਹਨਾਂ ਨੂੰ ਕਿਹਾ ਜਾਂਦਾ ਸੀ ਲੰਡੀ ਬੁੱਚੀ। ਖਾਲਸੇ ਦਾ ਵਿਚਰਨਾ, ਜਥੇ ਦੇ ਰੂਪ ਵਿੱਚ ਵਹੀਰ। ਕੂਚ ਕਰਨਾ, ਵਹੀਰ ਪਾਉਣਾ। ਵਹੀਰ ਵਿੱਚ ਰਹਿਣ ਵਾਲਾ, ਵਹੀਰ ਦਾ ਮੈਂਬਰ ਵਹੀਰੀਆ। ਰਾਹੀ ਜਾਂ ਪਾਂਧੀ ਨੂੰ ਵਟਾਊ। ਵੱਡਾ ਕੜਛਾ, ਉਹਨੂੰ ਵਰਤਾਵਾ, ਜਾਂ ਜਿਹੜਾ ਵਰਤਾਉਂਦਾ ਵੀ ਹੈ ਲੰਗਰ, ਉਹਨੂੰ ਵੀ ਵਰਤਾਵਾ ਕਿਹਾ ਜਾਂਦਾ ਸੀ। ਇਹ ਚਲੋ ਹੁਣ ਵੀ ਵਰਤਿਆ ਜਾਂਦਾ ਸ਼ਬਦ। ਜਿਸ ਦੇ ਸਿਰ ਤੇ ਕੇਸ ਨਹੀਂ ਰੋਡਾ, ਵਿਹਲੇ ਸਿਰ ਵਾਲਾ। ਸੋ ਇਹ ਬਹੁਤ ਸਾਰੇ ਪੁਰਾਤਨ ਸ਼ਬਦ ਨੇ ਜਿਹੜੇ ਭਾਈ ਕਾਨ੍ਹ ਸਿੰਘ ਨਾਭਾ ਜੀ ਨੇ ਇਕੱਤਰਿਤ ਕੀਤੇ, ਤੇ ਜਿਨ੍ਹਾਂ ਦੇ ਵਿੱਚੋਂ ਸਾਨੂੰ ਉਸ ਟਾਈਮ ਦੇ ਸਿੰਘਾਂ ਦੇ ਅੰਦਰ ਕਿੰਨੀ ਚੜ੍ਹਦੀ ਕਲਾ ਸੀ ਉਹਦਾ ਪਤਾ ਲੱਗਦਾ ਹੈ।
ਕਿ ਉਹਨਾਂ ਨੇ ਛੋਟੀਆਂ-ਛੋਟੀਆਂ ਚੀਜ਼ਾਂ ਦੇ ਨਾਮ ਵੀ ਕਿੱਡੇ ਵੱਡੇ ਰੱਖੇ ਸੀ ਔਰ ਵੱਡੀਆਂ-ਵੱਡੀਆਂ ਚੀਜ਼ਾਂ ਦੇ ਨਾਮ ਉਹਨਾਂ ਨੇ ਛੋਟੇ ਕਰਕੇ ਰੱਖੇ ਹੋਏ ਸੀ। ਸੋ ਬਹੁਤ ਸਾਰੇ ਸ਼ਬਦ ਅਸੀਂ ਹੁਣ ਵੀ ਵਰਤਦੇ ਹਾਂ, ਪਰ ਜਿਨ੍ਹਾਂ ਬਾਰੇ ਨਹੀਂ ਸੀ ਪਤਾ ਉਹ ਤੁਹਾਨੂੰ ਪਤਾ ਲੱਗਾ ਹੋਣਾ, ਤੁਸੀਂ ਸੁਣਿਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਜ਼ਰੂਰ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਭੁੱਲਾਂ ਚੁੱਕਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।